सतनाम श्री वाहिगुरु साहिब जी दोहरा अब परणो सतगुर कथा राश एकादश माहे तेग बहादुर जी जथा शुभ चरित्र क्या आहे। वाहिगुरु जी का खालसा वाहिगुरु जी की फतेह। गुरु की साजी नवाजी हुई। गुरु गुरु खालसा साध संगत जी आप जी अत्यंत बड़भागे हो जो कि सतगुरां दी पावन पवित्र हजूरी च हाजरियां भर के अपने मनुखा जीवन दियां कीमती घड़ियां गुरु लेखे ला रहे हो। सतगुरां दा पावन पवित्र इतिहास हर रोज़ संध्या दे दीवाना विच गुरु दरबार च हाजिर हो के सरवण करदे हो। श्री गुरु हरकृष्ण साहब जी महाराज सच्चे पातशाह जी दा इतिहास कल संपूर्ण होया सी। उस तो जो अगली नौवें पातशाह की कथा है अज आरंभ हो रही है। ये आप सरवण कर चुके हाँ कि गुरु अठवें पातशाह जी बचन कर गए सन बाबा बकाले। बाबा बस है ग्राम बकाले बन गुर संगत सगल संभाले। उस करके गुरु की संगत विच यह तो इशारा हो गया भी बकाले विच गुरु साहब प्रगट होणगे पर बाई मंजियां उत्थे लग गई। पखंडी गुरु उत्थे डेरे ला बैठे जिन्हां नूं अपनी पूजा दा संगतां दी माया दा लालच सी। वो पखंडी गुरु किस तरह अपनी दुकानदारी ला बैठे हन ते कथा आपां सरवण करिए। प्यार नाल मन बिरतियां सतगुरु दे चरणां 'च जोड़ के आखिए सतनाम श्री वाहे गुरु साहिब जी। सतनाम श्री वाहे गुरु साहिब जी। अब परणो सतगुर कथा हुण महाराज सच्चे पातशाह जी दी कथा अगे आरंभ हुंदी है। राश एकादश माहे दस राशां इस ग्रंथ दियां पहलां पूर्ण हो चुकियां ने। अज ग्यारहवीं रास दी कथा आरंभ हुंदी है। तेग बहादुर जी जथा श्री गुरु तेग बहादुर साहब जी महाराज जिन्हां दा साध संगत जी इस साल मई दे महीने विच आपां 400 साला प्रकाश पुरब मनाना है। वह सतगुरु जी की कथा भी आपां नूं सुभाग मिल रहा सरवण करन दा। सो जिथे जिथे संगतां ये कथा सुन रही ने अगे तो अगे संगतां नूं शेयर करते रहो ताँ कि वध तो वध गुरु तेग बहादुर साहब जी महाराज का इतिहास साढ़े बच्चों तक पहुँच सके। सतगुरु तेग बहादुर साहब जी ने जो कौतक किए हैं जो लीला की है वो आप जी सरवण करो। शब चरित्र क्या आहे सो ये साध संगत जी महाराज ने बड़े कौतक किए हैं। नौवें पातशाह जी धन गुरु तेग बहादुर साहब जी हादर होत जहां सिमरें सुख सागर जाए मिले सुर सादर। सादर जे बड़े आत्म ज्ञान बड़ी पिछया तब को बड़ बहादुर। बहादुर है वह सिख नर सो जिन जान्यो नहीं सो यही जग कादर। कादर है जम को तिन जीवन अंत भजे गुरु तेग बहादुर। तेग बहादुर सिमरिय कर नौ निध्यावै ताए सब थाई होए सहाय। ऐसे महाराज सतगुरु तेग बहादुर साहब जी उन्हां दा पावन पवित्र इतिहास सरवण करिए। चौपाई संगत डोलह कहे मसंद जदों महाराज सच्चे पातशाह दा अपने भौरे च गुप्त बैठे सन बार बाई मंजियां लगियां होईयां ते मसंद संगतां नूं भुलेखा पा रहे ने। कदी किसी गुरु कोल लै जांदे हन कदी किसी गुरु कोल। मसंदां दे आखे लाके संगत भटक रही है। नह प्राप्त सतगुर सुख कंद संगत डोल रही है भटक रही है भी सच्चे पातशाह सुखां दे दाते सतगुरु किथे हन। सतगुरां दी प्राप्ति नहीं हो रही। किस टिक अपनी बिना सुनावा केदे कोल जाके अपनी बेनती करिए केदे कोल अपने मन दी बेदन कहिए। क्योंकि गुरबाणी कहिंदी जीव की बिरथा होए सो गुर पै अरदास कर। जे गुरु लभेगा तां ही अरदास करांगे। गुरु साहब तो बिना संगत बहुत ज्यादा व्याकुल हो रही है। स्याने सिख अधिक दुख पावे स्याने सिख बड़े दुखी हन बहुत ज्यादा परेशान हन। बीच बकाले रौर पिसाला बकाले नगर विच रौला पै गया है। बाई मंजियां लगियां होईयां ने हजारां संगतां उत्थे पहुंच रहियां ने
ਤੇ ਮਸੰਦ ਉਹਨਾਂ ਸੰਗਤਾਂ ਨੂੰ ਭੁਲੇਖੇ ਪਾ ਰਹੇ ਹਨ। ਬਹੁਤ ਸਾਰੀਆਂ ਸੰਗਤਾਂ ਦੇ ਨਾਲ ਮਸੰਦ ਆਏ ਹਨ ਤੇ ਕਈ ਮਸੰਦ ਇੱਥੇ ਹੀ ਫਿਰਦੇ ਹਨ ਜਿਹੜੇ ਸੰਗਤਾਂ ਨੂੰ ਅੱਗੋਂ ਆਪਣੇ ਆਪਣੇ ਬਾਬਿਆਂ ਵੱਲ ਖਿੱਚੀ ਜਾਂਦੇ ਹਨ। ਜਿੱਧਰ ਮਸੰਦ ਲੈ ਕੇ ਜਾਂਦੇ ਹਨ ਸੰਗਤ ਨੂੰ ਸੰਗਤ ਨੂੰ ਉੱਥੇ ਆਨੰਦ ਨਹੀਂ ਆਉਂਦਾ ਕਿਉਂਕਿ ਗੁਰੂ ਦੇ ਦਰਸ਼ਨ ਕਰਕੇ ਤਾਂ ਤਨ ਮਨ ਨਿਹਾਲ ਹੋ ਜਾਂਦਾ ਸੀ। ਤਨ ਮਨ ਹੋਏ ਨਿਹਾਲ ਜਾਂ ਗੁਰਦੇਖਾਂ ਸਾਹਮਣੇ, ਪਰ ਇਹਨਾਂ ਸੋਢੀਆਂ ਦੇ ਦਰਸ਼ਨ ਕਰਕੇ ਸੰਗਤ ਨੂੰ ਸ਼ਾਂਤੀ ਨਹੀਂ ਮਿਲਦੀ, ਟਿਕਾ ਨਹੀਂ ਮਿਲਦਾ। ਪਰ ਸੰਗਤ ਤਾਂ ਵਿਚਾਰੀ ਕੀ ਕਰੇ, ਵੱਧੋ ਵੱਧੀ ਉਹਨਾਂ ਦੀ ਪੂਜਾ ਕਰਨੀ ਪੈ ਰਹੀ ਹੈ ਅਤੇ ਸੋਢੀ ਬੜੇ ਚੌੜੇ ਹੋ ਕੇ ਚੌਂਕੜੀਆਂ ਲਾ ਕੇ ਬੈਠੇ ਨੇ, ਗਦੇਲੇ ਲਾ ਕੇ ਚੰਦੋਏ ਲਾ ਕੇ ਤੇ ਸੰਗਤ ਕੋਲੋਂ ਆਪਣੀ ਪੂਜਾ ਕਰਾ ਰਹੇ ਨੇ। ਜਿਹੜੇ ਸੋਢੀ ਦੇ ਨਾਲ ਜਿਹੜੇ ਮਸੰਦ ਦਾ ਮੇਲ ਹੈ ਸੰਗਤ ਨੂੰ ਉਸੇ ਸੋਢੀ ਕੋਲ ਲੈ ਜਾਂਦਾ ਹੈ ਤੇ ਉਸੇ ਸੋਢੀ ਦੀ ਕਥਾ ਸੁਣਾਉਂਦਾ ਹੈ ਵੀ ਇਹ ਮਹਾਂਪੁਰਸ਼ ਹਨ, ਇਹ ਪੂਰੇ ਗੁਰੂ ਹਨ, ਅਜਮਤ ਵਾਲੇ ਹਨ, ਕਰਾਮਾਤੀ ਪੁਰਸ਼ ਹਨ। ਕਹਿੰਦੇ ਜਿਹੜੀ ਵੀ ਤੁਸੀਂ ਕਾਮਨਾ ਕਰੋਗੇ ਇਹ ਬਾਬਾ ਜੀ ਪੂਰੀ ਕਰ ਦੇਣਗੇ। ਇਹਨਾਂ ਕੋਲੋਂ ਸਭ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਤੇ ਸੰਗਤ ਨੂੰ ਮਸੰਦ ਕਹਿੰਦੇ ਹਨ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਹੁਣ ਇਹ ਬਾਬਾ ਜੀ, ਇਹ ਗੁਰੂ ਜੀ ਬੈਠੇ ਹਨ। ਹੱਥ ਜੋੜ ਤਨ ਦੇਹੋ ਸਨਮਾਨੋ, ਔਰ ਮੱਥਾ ਟੇਕੋ ਇਹਨਾਂ ਦੇ ਚਰਨਾਂ ਵਿੱਚ, ਹੱਥ ਜੋੜ ਕੇ ਜੋ ਵੀ ਅਰਦਾਸ ਕਰੋਗੇ ਤੁਹਾਡੀ ਪੂਰੀ ਹੋਵੇਗੀ ਤੇ ਇਹਨਾਂ ਦਾ ਸਨਮਾਨ ਕਰੋ, ਇਹਨਾਂ ਨੂੰ ਭੇਟਾ ਚੜਾਓ, ਕਰੋ ਪ੍ਰਸੰਨ ਸੋ ਬਾਂਛਤ ਪਾਵਹੁ। ਇਹਨਾਂ ਨੂੰ ਇੱਕ ਵਾਰੀ ਖੁਸ਼ ਕਰ ਲਵੋ ਫਿਰ ਮੂੰਹ ਮੰਗੀਆਂ ਮੁਰਾਦਾਂ ਤੁਹਾਨੂੰ ਮਿਲਣਗੀਆਂ। ਨਿਸਦਿਨ ਮਨ ਮਹ ਚਰਨ ਮਨਾਵਹੁ, ਦਿਨ ਰਾਤ ਇਹਨਾਂ ਦਾ ਸਿਮਰਨ ਕਰਿਆ ਕਰੋ, ਇਹਨਾਂ ਦੇ ਚਰਨਾਂ ਦਾ ਧਿਆਨ ਧਰਿਆ ਕਰੋ। ਇਹ ਤੁਹਾਡੇ ਹਲਤ ਪਲਤ ਦੇ ਰਾਖੇ ਹਨ, ਇਹ ਸੋਢੀ ਸਾਹਿਬ ਤੁਹਾਨੂੰ ਦੋਵਾਂ ਜਹਾਨਾਂ ਵਿੱਚ ਬਚਾਉਣਗੇ। ਗੁਰੂ ਨਾਨਕ ਦੀ ਜੋਤ ਇਹਨਾਂ ਵਿੱਚ ਬਿਰਾਜਮਾਨ ਹੈ, ਗੁਰੂ ਅੱਠਵੇਂ ਪਾਤਸ਼ਾਹ ਇਹਨਾਂ ਨੂੰ ਗੱਦੀ ਦੇ ਗਏ ਹਨ। ਇਹਦਾ ਦਾ ਪ੍ਰਚਾਰ ਮਸੰਦ ਸੰਗਤਾਂ 'ਚ ਕਰੀ ਜਾਂਦੇ ਹਨ। ਕਹੇ ਮਸੰਦਨ ਕੇ ਲੱਗ ਕਰਕੇ, ਮਸੰਦਾਂ ਦੇ ਆਖੇ ਲੱਗ ਕੇ ਸੰਗਤ ਵੀ ਮੱਥਾ ਟੇਕੀ ਜਾਂਦੀ ਹੈ ਕਿਉਂਕਿ ਭੋਲੀ ਭਾਲੀ ਸੰਗਤ ਨੂੰ ਮਸੰਦ ਜੋ ਕਹਿੰਦੇ ਹਨ ਸੰਗਤ ਉਹੀ ਮੰਨ ਲੈਂਦੀ ਹੈ। ਬਹੁਤ ਮਾਇਆ ਚਰਨਾਂ 'ਚ ਰੱਖ ਕੇ ਸੋਢੀਆਂ ਨੂੰ ਮੱਥਾ ਟੇਕਦੇ ਨੇ ਸਿੱਖ ਵਿਚਾਰੇ, ਮੱਥਾ ਤਾਂ ਟੇਕਦੇ ਨੇ ਪਰ ਸ਼ਾਂਤੀ ਨਹੀਂ ਮਿਲਦੀ, ਆਨੰਦ ਨਹੀਂ ਮਿਲਦਾ, ਮਨ ਦੀ ਤਸੱਲੀ ਨਹੀਂ ਹੁੰਦੀ। ਮਨ 'ਚ ਦੁਬਧਾ ਜਿਹੜੀ ਪੈ ਗਈ ਹੈ ਸੰਗਤ ਦੇ ਉਹ ਮਿਟਦੀ ਨਹੀਂ। ਇੱਕ ਤਾਂ ਇਸ ਗੱਲ ਦੀ ਵੱਡੀ ਦੁਬਧਾ ਹੈ ਵੀ ਵਾਹਿਗੁਰੂ ਕਿਵੇਂ ਬਣ ਗਏ, ਗੱਦੀ ਤਾਂ ਸਤਿਗੁਰੂ ਜੀ ਨੇ ਇੱਕੋ ਸਰੂਪ ਨੂੰ ਦੇਣੀ ਸੀ, ਉਹ ਕਿੱਥੇ ਹਨ? ਸੋ ਬਾਈਆਂ ਨੂੰ ਗੱਦੀ ਦੇਤੀ ਹੈ। ਇਸ ਗੱਲ ਦਾ ਬੜਾ ਭਾਰੀ ਸੰਗਤ ਦੇ ਵਿੱਚ ਵਿਚਾਰ ਚੱਲ ਰਿਹਾ ਮਨਾਂ ਦੇ ਵਿੱਚ, ਪਰ ਮਜਬੂਰੀ ਹੈ, ਹੁਣ ਕਰ ਵੀ ਕੁਛ ਨਹੀਂ ਸਕਦੇ। ਸੰਗਤ ਬਹੁਤ ਖੁਆਰ ਹੋ ਰਹੀ ਹੈ। ਮਨ ਦੀ ਕਾਮਨਾ ਕਿਸੇ ਦੀ ਪੂਰੀ ਨਹੀਂ ਹੁੰਦੀ, ਮਨ ਦੀ ਭਾਵਨਾ ਕਿਸੇ ਦੀ ਪੂਰੀ ਨਹੀਂ ਹੁੰਦੀ। ਕਹਿੰਦੇ ਉਹ ਫਿਰ ਜਿਹੜੀ ਭੇਟਾ ਅੱਗੇ ਰੱਖ ਕੇ ਮੱਥਾ ਟੇਕ ਬਹਿੰਦੇ ਆ, 10-20 ਮਿੰਟ ਬਾਬੇ ਕੋਲ ਬਹਿੰਦੇ ਆ ਪਰ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਫਿਰ ਮਨ 'ਚ ਝੂਰਦੇ ਆ। ਉਹ ਕਹਿੰਦੇ ਵੀ ਮੱਥਾ ਟੇਕਣ ਦਾ ਫਾਇਦਾ ਜਿਹਾ ਨਹੀਂ ਹੋਇਆ, ਆਨੰਦ ਜਿਹਾ ਨਹੀਂ ਆਇਆ। ਦੂਸਰ ਕੋ ਪੂਜਤ ਨਰ ਹੇਰ, ਫਿਰ ਦੂਜੇ ਦੀ ਪੂਜਾ ਵੇਖਦੇ ਉੱਧਰ ਇੱਕ ਹੋਰ ਬਾਬਾ ਬੈਠਾ ਹੈ, ਉਹਦੇ ਕੋਲ ਚੱਲ ਕੇ ਵੇਖੀਏ ਸ਼ਾਇਦ ਉੱਥੇ ਆਨੰਦ ਆ ਜਾਵੇ, ਉੱਥੇ ਸ਼ਾਂਤੀ ਮਿਲ ਜਾਵੇ, ਫਿਰ ਉਹਦੀ ਪੂਜਾ ਕਰਦੇ ਹਨ ਜਾ ਕੇ। ਆਪਸ ਮਹਿ ਸਿੱਖ ਮਿਲ ਮਿਲ ਕਹਾ, ਫਿਰ ਸਿੱਖ ਆਪਸ 'ਚ ਮਿਲ ਕੇ ਗੱਲਾਂ ਵੀ ਕਰਦੇ ਨੇ। ਜਦੋਂ ਰਾਤ ਨੂੰ ਤੰਬੂਆਂ 'ਚ ਬੈਠਦੇ ਨੇ ਬਾਬੇ ਬਕਾਲੇ ਡੇਰਿਆਂ ਵਿੱਚ, ਤਾਂ ਸਿੱਖ ਆਪਸ ਵਿੱਚ ਇਸ ਗੱਲ 'ਤੇ ਚਰਚਾ ਕਰਦੇ ਨੇ ਵੀ ਆਪਾਂ ਭੇਟਾ ਤਾਂ ਅਰਪਣ ਕਰੀ ਜਾਂਦੇ ਹਾਂ ਪਰ ਇੱਥੇ ਹੁਣ ਨਿਰਣਾ ਨਹੀਂ ਹੋ ਰਿਹਾ ਵੀ ਅਸਲ ਗੁਰੂ ਕੌਣ ਹੈ ਤੇ ਨਕਲੀ ਪਖੰਡੀ ਕੌਣ ਹੈ। ਆਪਸ ਵਿੱਚ ਸਿੱਖ ਵਿਚਾਰ ਵਟਾਂਦਰਾ ਕਰਦੇ ਨੇ ਕਿ ਗੁਰਸਿੱਖੋ
ਆਪਾਂ ਇਹਨਾਂ ਮਸੰਦਾਂ ਦੇ ਆਖੇ ਲੱਗ ਕੇ ਇਹਨਾਂ ਬਾਈਆਂ ਗੁਰੂਆਂ ਨੂੰ ਮੱਥਾ ਟੇਕੀ ਜਾਂਦੇ ਹਾਂ। ਗੁਰੂ ਘਰ ਦੀ ਦਮੜੀ ਕੌਡੀ, ਗੁਰੂ ਘਰ ਦਾ ਦਸਵੰਧ ਅਸੀਂ ਆਪਣੇ ਘਰ ਤੇ ਰੱਖ ਨਹੀਂ ਸਕਦੇ। ਗੁਰੂ ਮਹਾਰਾਜ ਦੀ ਮਰਜ਼ਾਦਾ ਹੈ, ਸਿੱਖ ਨੂੰ ਦਸਵੰਧ ਦੇਣਾ ਪੈਂਦਾ ਤੇ ਜਿਹੜਾ ਦਸਵਾਂ ਹਿੱਸਾ ਹੈ ਨਾ, ਇਹ ਜੇ ਆਪਾਂ ਖਾਈਏ ਗੁਰੂ ਦਾ ਤੇ ਆਪਾਂ ਗੁਰੂ ਦੇ ਦੇਣਦਾਰ ਬਣ ਜਾਂਦੇ ਹਾਂ। ਐਸਾ ਬਚਨ ਰਹਿਤਨਾਮੇ 'ਚ ਵੀ ਆਉਂਦਾ, ਦਸਵੰਧ ਗੁਰੂ ਨੇ ਦੇਵੀ ਝੂਠ ਬੋਲ ਜੋ ਖਾਏ, ਕਹਿ ਗੋਬਿੰਦ ਸਿੰਘ ਲਾਲ ਜੀ ਸੋ ਧੱਕੇ ਜਮ ਖਾਏ। ਵੀ ਜਿਹੜਾ ਗੁਰੂ ਦਾ ਦਸਵੰਧ ਨਹੀਂ ਦਿੰਦਾ, ਗੁਰੂ ਦੀ ਪੂਜਾ ਗੁਰੂ ਨੂੰ ਭੇਟਾ ਨਹੀਂ ਦਿੰਦਾ, ਉਹ ਦੇਣਦਾਰ ਹੈ, ਉਹ ਗੁਰੂ ਘਰ ਦਾ ਦੋਸ਼ੀ ਹੈ। ਤੋ ਉਸ ਵੇਲੇ ਗੁਰਸਿੱਖ ਬੜੇ ਪੱਕੇ ਸਨ, ਉਹ ਆਪਣੀ ਦਸਵੰਧ ਦੀ ਕਮਾਇਆ ਜਿਹੜੀ ਉਹ ਤਾਂ ਗੁਰੂ ਨੂੰ ਪੱਕੀ ਭੇਟਾ ਕਰਦੇ ਹੀ ਕਰਦੇ ਸਨ। ਕਹਿੰਦੇ ਗੁਰੂ ਦੀ ਦਮੜੀ ਗੁਰੂ ਦੀ ਕੌਡੀ ਆਪਣੇ ਘਰ ਨਹੀਂ ਰੱਖ ਸਕਦੇ, ਪਰ ਇਹਨਾਂ ਵਿੱਚ ਕੋਈ ਗੁਰੂ ਵਾਲੇ ਲੱਛਣ ਸਾਨੂੰ ਦਿਸਦੇ ਨਹੀਂ। ਕੋਈ ਇਹਨਾਂ ਵਿੱਚੋਂ ਇਹੋ ਜਿਹਾ ਕਰਾਮਾਤ ਸ਼ਕਤੀ ਵਾਲਾ ਸਾਡੀ ਲੋਕ ਪਰ ਲੋਕ ਸਹਾਇਤਾ ਕਰਨ ਵਾਲਾ ਗੁਰੂ ਨਹੀਂ ਜਾਪਦਾ। ਕਦੀ ਇਹਨਾਂ ਦੀ ਕੋਈ ਕਾਮਨਾ ਸਾਡੀ ਪੂਰੀ ਹੋਈ ਨਹੀਂ ਇਹਨਾਂ ਕੋਲੋਂ। ਇਸ ਤਰ੍ਹਾਂ ਸਾਧ ਸੰਗਤ ਜੀ ਸੰਗਤ ਵਿੱਚ ਚਰਚਾ ਚੱਲਦੀ ਹੈ ਤੇ ਸੋਢੀ ਬਕਾਲੇ 'ਚ ਆ ਕੇ ਗੱਦੀਆਂ ਲਾਉਣ ਲੱਗ ਪਏ, ਬਾਹਰੋਂ ਵੀ ਆ ਗਏ। ਜਿਵੇਂ ਕਰਤਾਰਪੁਰ ਤੋਂ ਬਾਬਾ ਧੀਰਮਲ ਤਾਂ ਬਹੁਤ ਵੱਡਾ ਲਾਓ ਲਸ਼ਕਰ ਲੈ ਕੇ ਆਪਣੇ ਹਾਥੀ ਘੋੜੇ ਬਹੁਤ ਵੱਡਾ ਸਾਜੋ ਸਮਾਨ, ਕਿਉਂਕਿ ਬਾਬਾ ਧੀਰਮਲ ਦਾ ਡੇਰਾ ਸਭ ਤੋਂ ਵੱਡਾ ਸੀ, ਉਹ ਸਤਿਗੁਰੂ ਛੇਵੇਂ ਪਾਤਸ਼ਾਹ ਦਾ ਵੱਡਾ ਪੋਤਰਾ ਸੀਗਾ, ਇਸ ਕਰਕੇ ਉਹਦਾ ਡੇਰਾ ਸਾਰਿਆਂ ਵਿੱਚੋਂ ਵੱਡਾ ਲੱਗਾ ਹੋਇਆ ਹੈ। ਬੈਠੇ ਮੰਜੀ ਪਾਏ ਬਿਸਾਲੇ, ਹੋਰ ਵੀ ਮਾਈ ਮੰਜੀਆਂ ਲੱਗੀਆਂ ਹੋਈਆਂ ਨੇ ਤੇ ਆਪੋ ਆਪਣੀ ਥਾਂ ਤੇ ਗੁਰੂ ਬਣ ਕੇ ਬੈਠੇ ਹੋਏ ਹਨ। ਸਿੱਖਿਆਂ ਕਹੋ ਬਿਰਮਾ ਮਨ ਕਰੇ, ਗੁਰੂ ਦੀ ਸੰਗਤ ਨੂੰ ਭੁਲੇਖਾ ਪਾਉਂਦੇ ਨੇ, ਗੁਰੂ ਦੀ ਸੰਗਤ ਨੂੰ ਆਪਣੇ ਵੱਲ ਖਿੱਚਦੇ ਨੇ। ਮਸੰਦਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਮਸੰਦ ਗਲੀਆਂ 'ਚ ਘੁੰਮੀ ਜਾਂਦੇ ਨੇ, ਜਿਹੜਾ ਕੋਈ ਸਿੱਖ ਆਵੇ ਉਹਦੇ ਕੰਨਾਂ 'ਚ ਹੀ ਫੂਕ ਮਾਰਦੇ, ਇੱਧਰ ਆਓ ਇਹ ਬਾਬਾ ਅਸਲੀ ਹੈ, ਦੂਜੇ ਕਹਿੰਦੇ ਨਹੀਂ ਇੱਧਰ ਆਓ ਇਹ ਬਾਬਾ ਅਸਲੀ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਪਤ ਹੋਣ ਕਰਕੇ ਬਾਈ ਗੁਰੂ ਇੱਦਾਂ ਚਮਕ ਰਹੇ ਜਿਵੇਂ ਸਾਧ ਸੰਗਤ ਜੀ ਸੂਰਜ ਦੇ ਨਾਂ ਹੋਣ ਕਰਕੇ ਤਾਰੇ ਚਮਕਦੇ ਹਨ। ਔਰ ਸਾਰਿਆਂ ਦੇ ਮਨ 'ਚ ਮਾਇਆ ਦਾ ਲਾਲਚ ਹੈ, ਸਿੱਖਾਂ ਦਾ ਪੈਸਾ ਠੱਗ ਲਈਏ, ਇਹਨਾਂ ਕੋਲੋਂ ਜੋ ਵੀ ਲੈ ਕੇ ਆਏ ਨੇ ਖੋਹ ਲਈਏ, ਦਸਵੰਧ ਸਾਡੇ ਕੋਲ ਆ ਜਾਵੇ, ਇਹ ਆਸਾ ਲੈ ਕੇ ਬਾਈ ਗੁਰੂ ਮੰਜੀਆਂ ਲਾਈ ਬੈਠੇ ਨੇ। ਦਾਸਨ ਕੀ ਸਹਾਇਤਾ ਕਾਲ, ਹਾਂ ਪਰ ਜਦੋਂ ਆਪਣੇ ਸੇਵਕਾਂ ਦੀ ਸਿੱਖਾਂ ਦੀ ਸਹਾਇਤਾ ਕਰਨ ਦਾ ਸਮਾਂ ਆਉਂਦਾ ਹੈ, ਸੇਵਕਾਂ ਦੀ ਮਦਦ ਕਰਨ ਦਾ, ਉਹਨਾਂ ਦਾ ਕੋਈ ਭਲਾ ਕਰਨ ਦਾ ਕੰਮ ਹੁੰਦਾ ਹੈ, ਕੌਣ ਕਰਹਿ ਬਨ ਹੈ ਤਬ ਸਿਆਲ, ਉਸ ਵੇਲੇ ਕੌਣ ਕਰ ਸਕਦਾ, ਉਦੋਂ ਗਿੱਦੜ ਬਣ ਜਾਂਦੇ, ਭਾਵ ਸਿੱਖਾਂ ਦੀ ਸਹਾਇਤਾ ਨਹੀਂ ਕਰ ਸਕਦੇ, ਸਿਰਫ ਸਿੱਖਾਂ ਦੀ ਮਾਇਆ ਲੈਣ ਜੋਗੇ ਹੀ ਹਨ। ਗੁਰ ਕੇ ਹਰ ਬਿਨ ਕਿਮ ਬਨ ਆਵੈ, ਇਹ ਤਾਂ ਕੋਈ ਬੱਬਰ ਸ਼ੇਰ ਚਾਹੀਦਾ ਪੂਰਾ, ਗੁਰੂ ਜਿਹਦੇ 'ਚ ਸ਼ਕਤੀ ਹੋਵੇ, ਸ਼ਕਤੀ ਨਾਲ ਸ਼ੇਰ ਹੁੰਦਾ ਤੇ ਸ਼ਕਤੀ ਤੋਂ ਹੀਣਾ ਗਿੱਦੜ ਹੁੰਦਾ, ਇਹ ਸ਼ਕਤੀ ਤੋਂ ਹੀਣੇ ਗਿੱਦੜ ਹਨ। ਭਾਈ ਗੁਰਦਾਸ ਜੀ ਲਿਖਦੇ ਨੇ ਲਿਲਾਰੀ ਦੇ ਮੱਠ ਵਿੱਚ ਪੈ ਗਿੱਦੜ ਰੱਤਾ, ਕਹਿੰਦੇ ਕਿਤੇ ਕਿਸੇ ਲਿਲਾਰੀ ਨੇ ਆਪਣੇ ਮਟਕੇ 'ਚ ਕੇਸਰੀ ਰੰਗ ਪਾਇਆ ਹੋਇਆ ਸੀ, ਕੇਸਰੀ ਰੰਗ ਦੇ ਕੱਪੜੇ ਰੰਗਣੇ ਸੀਗੇ ਤੇ ਉਧਰੋਂ ਕਿਤੋਂ ਗਿੱਦੜ ਦੌੜਿਆ ਤੇ ਉਹ ਲਿਲਾਰੀ ਦੇ ਮੱਠ 'ਚ ਡਿੱਗ ਪਿਆ, ਜਦੋਂ ਬਾਹਰ ਨਿਕਲਿਆ ਨਾ ਤੇ ਉਹਦਾ ਰੰਗ ਸ਼ੇਰ ਵਰਗਾ ਹੋ ਗਿਆ, ਕੇਸਰੀ ਰੰਗ ਹੋ ਗਿਆ। ਉਹ ਜਾ ਕੇ ਜੰਗਲ 'ਚ ਕਹਿੰਦਾ ਹੁਣ ਅਸੀਂ ਜੰਗਲ ਦੇ ਰਾਜੇ ਬਣ ਗਏ ਹਾਂ, ਹੁਣ ਸਾਰੇ ਸਾਡਾ ਹੁਕਮ ਮੰਨੋ। ਉਹ ਵਿਚਾਰੇ ਜਿਹੜੇ ਛੋਟੇ ਮੋਟੇ ਬਿੱਲੀਆਂ ਕੁੱਤੇ ਜੰਗਲ ਦੇ ਜਾਨਵਰ ਸੀਗੇ, ਉਹ ਸਾਰੇ ਕਹਿਣ ਲੱਗੇ ਵੀ ਲੱਗਦਾ ਤਾਂ ਸ਼ੇਰ ਵਰਗਾ ਹੀ ਹੈ, ਉਹਨੂੰ ਸਲਾਮਾਂ ਕਰਦੇ, ਉਹਦੀ ਸਾਰੇ ਉਹਦੀ ਪੂਜਾ ਕਰਨ ਲੱਗ ਪਏ। ਕਹਿੰਦੇ ਟਾਈਮ ਆਇਆ ਸਵੇਰੇ 4 ਵਜੇ ਦਾ ਟਾਈਮ ਹੋਇਆ ਨਾ, ਜਦੋਂ ਉਦੋਂ ਗਿੱਦੜ ਨੂੰ ਕੂਕਣੀ ਆ ਗਈ, ਗਿੱਦੜ ਸਵੇਰੇ 4 ਵਜੇ ਕੂਕਾਂ ਮਾਰਦਾ ਹੈ, ਜਦੋਂ ਉਹ ਬੋਲ ਪਿਆ ਨਾ ਕੂਕਾਂ ਮਾਰਨ ਲੱਗ ਪਿਆ, ਉਸ ਵੇਲੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਤੇ ਗਿੱਦੜ ਹੈ। ਭਾਈ ਸਾਹਿਬ ਕਹਿੰਦੇ ਬੋਲਣ ਕਾਜ ਵਿਗਾੜਿਆ ਜਿਉਂ ਮੂਲੀ ਪੱਤਾ, ਜਿਵੇਂ ਮੂਲੀ ਖਾਧੀ ਹੋਵੇ, ਮੂਲੀ ਦਾ ਪੱਤਾ ਖਾਧਾ ਤੇ ਡਕਾਰ ਆਉਂਦਾ ਤੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗ ਜਾਂਦਾ ਵੀ ਇਹਨੇ ਮੂਲੀ ਖਾਧੀ ਹੋਈ ਹੈ। ਇੱਦਾਂ ਕਹਿੰਦੇ ਉਹਦੇ ਬੋਲਣ ਤੋਂ ਹੀ ਪਤਾ ਲੱਗ ਗਿਆ ਵੀ ਇਹ ਤੇ ਗਿੱਦੜ ਹੈ। ਤੋ ਚੋਲਾ ਪਾ ਕੇ ਤੇ ਗੁਰੂ ਬਣ ਬੈਠੇ, ਪਰ ਅੰਦਰ ਸ਼ਕਤੀ ਹੈ ਨਹੀਂ, ਸ਼ੇਰ ਵਾਲੀ ਸ਼ਕਤੀ ਜਿਹੜੀ ਸਿੱਖ ਦੀ ਸਹਾਇਤਾ ਕਰ ਸਕੇ ਲੋਕ ਪਰਲੋਕ ਵਿੱਚ, ਉਹ ਪਾਵਰ ਹੈ ਨਹੀਂ। ਇਸ ਕਰਕੇ ਕੱਚੇ ਗੁਰੂ ਜਿਹੜੇ ਹਨ
ਉਹ ਲੋਕਾਂ ਵਿੱਚ ਆਪਣਾ ਪਖੰਡ ਫੈਲਾ ਰਹੇ ਹਨ। ਪਾਜ ਸੰਗ ਕਾ ਲਗ ਨਿਭਾਵੇ, ਕਹਿੰਦੇ ਉਹ ਆਪਣਾ ਬਸ ਪਖਾਵਾ ਜਿਹਾ ਨਿਭਾਈ ਜਾਂਦੇ ਨੇ, ਗੱਦੀਆਂ ਗੁੱਦੀਆਂ ਲਾ ਕੇ ਬੈਠੇ ਨੇ, ਆਸ਼ੀਰਵਾਦ ਦੇਈ ਜਾਂਦੇ ਨੇ ਸੰਗਤਾਂ ਨੂੰ, ਤੇ ਮਾਇਆ ਉਹਨਾਂ ਦੀ ਖੋਈ ਜਾਂਦੇ ਨੇ। ਜਿਵੇਂ ਕੋਈ ਚੱਕਰਵਰਤੀ ਰਾਜਾ ਬਣ ਜਾਵੇ, ਨਟ ਜਿਹੜੇ ਬਾਜ਼ੀਗਰ ਹੁੰਦੇ ਨਾ, ਨਟ ਜਿਹੜੇ ਬਹੁ ਰੂਪੀਏ ਵੀ ਹੁੰਦੇ ਨੇ, ਉਹ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ, ਕਦੀ ਉਹ ਪੁਲਿਸ ਵਾਲੇ ਬਣ ਜਾਂਦੇ ਹੈ, ਕਦੀ ਉਹ ਹਨੂੰਮਾਨ ਬਣ ਜਾਂਦੇ ਹੈ, ਕਦੀ ਉਹ ਗੋਪਾਲਕ ਦਾ ਭੇਸ ਬਣਾ ਲੈਂਦੇ, ਕਦੀ ਪਠਾਨ ਬਣ ਜਾਂਦੇ ਹੈ, ਕਦੀ ਡਾਕੂ, ਕਦੀ ਚੋਰ, ਅਤੇ ਉਹ ਇੱਦਾਂ ਬਾਜ਼ਾਰਾਂ 'ਚ ਮੰਗਦੇ ਹੈ ਅਤੇ ਰੁਪਈਆ ਰੁਪਈਆ ਲੈ ਕੇ ਅਤੇ ਆਪਣਾ ਗੁਜ਼ਾਰਾ ਕਰਦੇ। ਜਿਸ ਤਰ੍ਹਾਂ ਕੋਈ ਚੱਕ ਨਟ ਭੇਸ ਬਣਾ ਕੇ ਰਾਜੇ ਦਾ ਫਿਰਦਾ ਹੋਵੇ, ਇੱਕ ਰਾਜੇ ਵਾਲੀ ਕਲਗੀ ਲਾਈ ਹੋਵੇ, ਰਾਜੇ ਵਾਲੇ ਕੱਪੜੇ ਪਾਏ ਹੋਣ, ਉਹਦੀ ਆਗਿਆ ਕੌਣ ਮੰਨਦਾ? ਉਹ ਲੋਕਾਂ ਨੂੰ ਪਤਾ ਹੁੰਦਾ ਵੀ ਇਹਦੇ ਬਹੁ ਰੂਪੀਆ ਹੈ, ਇਹਨੇ ਤਾਂ ਕੱਲ੍ਹ ਇਹ ਪੁਲਿਸ ਵਾਲਾ ਬਣਿਆ ਸੀ, ਪਰਸੋਂ ਇਹ ਪਠਾਨ ਬਣਿਆ ਸੀ, ਅੱਜ ਇਹ ਰਾਜਾ ਬਣਿਆ ਫਿਰਦਾ। ਉਹਦਾ ਹੁਕਮ ਨਹੀਂ ਕੋਈ ਮੰਨਦਾ, ਉਸ ਪਖੰਡੀ ਦਾ ਹੁਕਮ ਨਹੀਂ ਚੱਲਦਾ। ਸਤਿਗੁਰ ਬਿਨ ਸਰ ਆਦਿਕ ਸਾਰੇ, ਹਾਂ ਸਤਿਗੁਰੂ ਤੋਂ ਬਿਨਾਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਵਰਗੇ ਸਤਿਗੁਰਾਂ ਤੋਂ ਬਿਨਾਂ ਜਿੰਨੇ ਵੀ ਦੇਵੀ ਦੇਵਤੇ ਹਨ, ਉਹ ਕਿਸੇ ਦੀ ਆਗਿਆ ਨਹੀਂ ਮੰਨਦੇ। ਇਹ ਜਿਹੜੇ 33 ਕਰੋੜ ਦੇਵੀ ਦੇਵਤਾ ਹਨ, ਇਹ ਸਿਰਫ ਤੇ ਸਿਰਫ ਗੁਰੂ ਦੀ ਆਗਿਆ ਮੰਨਦੇ, ਸ੍ਰੀ ਗੁਰੂ ਨਾਨਕ ਸਾਹਿਬ ਦੇ ਹੁਕਮ ਵਿੱਚ ਚੱਲਦੇ ਨੇ। ਗਾਵਣ ਤੁਧਨੋ ਇੰਦਰ ਇੰਦਰ ਆਸਨ ਬੈਠੇ ਦੇਵਤਿਆਂ ਦਰ ਨਾਂਦੇ, ਬਾਕੀ ਕੋਈ ਕਿਸੇ ਦੀ ਜਿਹੜਾ ਹੈ ਹੀ ਨਹੀਂ, ਜਿਹਦੇ 'ਚ ਪਾਵਰ ਹੀ ਨਹੀਂ, ਸ਼ਕਤੀ ਨਹੀਂ, ਉਹਦਾ ਹੁਕਮ ਕਿਹਨੇ ਮੰਨਣਾ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਧਰਮ ਦੀ ਧੁਜਾ ਹਨ। ਧੁਜਾ ਕਹਿੰਦੇ ਨਿਸ਼ਾਨ ਸਾਹਿਬ ਨੂੰ, ਜਿਵੇਂ ਨਿਸ਼ਾਨ ਸਾਹਿਬ ਗੁਰਦੁਆਰੇ 'ਚ ਲੱਗਾ ਹੁੰਦਾ ਨਾ, ਦੂਰੋਂ ਹੀ ਸਾਧ ਸੰਗਤ ਜੀ ਪਤਾ ਲੱਗ ਜਾਂਦਾ ਵੀ ਇਹ ਧਰਮ ਦਾ ਝੰਡਾ ਝੂਲ ਰਿਹਾ ਹੈ, ਇਹ ਗੁਰੂ ਨਾਨਕ ਦਾ ਨਿਸ਼ਾਨ ਹੈ, ਇੱਥੇ ਲੰਗਰ ਮਿਲੇਗਾ, ਇੱਥੇ ਸਾਨੂੰ ਸਹਾਇਤਾ ਮਿਲੇਗੀ, ਇੱਥੇ ਸਾਡੀ ਹੈਲਪ ਹੋਵੇਗੀ। ਇਸ ਤਰ੍ਹਾਂ ਗੁਰੂ ਸਾਹਿਬ ਤਾਂ ਧਰਮ ਦੀ ਧੁਜਾ ਹਨ, ਉਹਨਾਂ ਨੂੰ ਵੇਖ ਕੇ ਪਤਾ ਲੱਗ ਜਾਂਦਾ ਵੀ ਇਹ ਧਰਮ ਦੇ ਰਾਖੇ ਹਨ। ਔਰ ਮਹਾਰਾਜ ਦੀ ਧੀਰਜ ਧਰਤੀ ਦੇ ਸਮਾਨ ਹੈ, ਜਿਵੇਂ ਧਰਤੀ ਧੀਰਜ ਰੱਖਦੀ ਹੈ ਨਾ, ਬ੍ਰਹਮ ਗਿਆਨੀ ਕਹਿ ਧੀਰਜ ਏਕ, ਜਿਉਂ ਬਸਦਾ ਕਉ ਖੋਦਾ ਕਉ ਚੰਦਨ ਲੇਪ, ਜਿਵੇਂ ਧਰਤੀ ਨੂੰ ਬਸਦਾ ਨੂੰ ਕੋਈ ਖੋਦੀ ਜਾਵੇ ਅਤੇ ਕੋਈ ਉੱਤੇ ਚੰਦਨ ਦਾ ਲੇਪ ਕਰੀ ਜਾਵੇ, ਧਰਤੀ ਨਾ ਖੁਸ਼ ਹੁੰਦੀ ਹੈ ਨਾ ਉਦਾਸ ਹੁੰਦੀ ਹੈ, ਧੀਰਜ ਵਿੱਚ ਰਹਿੰਦੀ ਹੈ। ਏਦਾਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਧੀਰਜਵਾਨ ਸਤਿਗੁਰੂ ਹਨ, ਗੁਪਤ ਰਹਿੰਦੇ ਹਨ, ਕੁਛ ਨਹੀਂ ਕਹਿੰਦੇ, ਉਹਨਾਂ ਦੇ ਸਾਹਮਣੇ ਸਾਰਾ ਤਮਾਸ਼ਾ ਹੋ ਰਿਹਾ, ਸਾਰੇ ਸ਼ਹਿਰ ਦੇ ਵਿੱਚ ਰੌਲਾ, ਮਹਾਰਾਜ ਨੂੰ ਪਤਾ ਸਾਰਾ, ਪਰ ਆਪਣੇ ਭੋਰੇ 'ਚ ਗੁਪਤ ਬੈਠੇ ਨੇ, ਕਿਸੇ ਨੂੰ ਕੁਸਕਦੇ ਹੀ ਨਹੀਂ, ਬਚਨ ਹੀ ਨਹੀਂ ਕਰਦੇ ਵੀ ਇਹ ਕੀ ਹੋ ਰਿਹਾ, ਕਿਉਂ ਹੋ ਰਿਹਾ, ਬਿਲਕੁਲ ਗੁਪਤ ਸ਼ਾਂਤ ਬੈਠੇ ਹਨ ਮਹਾਰਾਜ ਜੀ। ਮੁਖ ਪ੍ਰਸੰਨ ਅਰਵਿੰਦ, ਆਪ ਜੀ ਦਾ ਕਵਲ ਵਰਗਾ ਮੁਖੜਾ ਸਦਾ ਖਿੜਿਆ ਰਹਿੰਦਾ ਹੈ, ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ, ਸਦਾ ਹੀ ਪ੍ਰਕਾਸ਼ ਵਿੱਚ ਖਿੜੇ ਰਹਿੰਦੇ ਹਨ, ਆਪਣੀ ਬਿਰਤੀ ਅੰਤਰਮੁਖੀ ਕੀਤੀ ਹੋਈ ਹੈ, ਆਨੰਦ ਵਿੱਚ ਮਗਨ ਰਹਿੰਦੇ ਹਨ, ਪਰ ਇਸ ਗੱਲ ਦਾ ਕਿਸੇ ਨੂੰ ਭੇਦ ਨਹੀਂ, ਕੋਈ ਜਾਣ ਨਹੀਂ ਸਕਦਾ ਉਹਨਾਂ ਦੀ ਖੇਡ ਨੂੰ, ਕੋਈ ਵੀ ਇਸ ਗੱਲ ਨੂੰ ਸਮਝ ਨਹੀਂ ਸਕਦਾ, ਕਦੇ ਕਦੇ ਘੋੜੇ ਤੇ ਬੈਠ ਕੇ ਬਾਹਰ ਜਾਂਦੇ ਹਨ ਮਹਾਰਾਜ ਜੀ, ਤਬ ਕੋਈ ਸਿੱਖ ਦਰਸ਼ਨ ਪਾਵੇ, ਉਦੋਂ ਕਿਸੇ ਨੂੰ ਬਾਹਰ ਜਾਂਦਿਆਂ ਨੂੰ ਵੇਖ ਕੇ ਕੋਈ ਸਿੱਖ ਦਰਸ਼ਨ ਕਰ ਲਵੇ ਤੇ ਕਰ ਲਵੇ, ਪਰ ਓਦਾਂ ਦੀਵਾਨ ਲਾ ਕੇ ਨਹੀਂ ਬੈਠਦੇ, ਜਦੋਂ ਘੋੜੇ ਤੇ ਬਹਿ ਕੇ ਕਿਤੇ ਬਾਹਰ ਘੁੰਮਣ ਜਾਂਦੇ ਆਪਣੀ ਮਸਤੀ 'ਚੋਂ ਵੀ ਬੋਲਦੇ ਨਹੀਂ, ਹਰ ਵੇਲੇ ਪਰਮੇਸ਼ੁਰ ਦਾ ਭਜਨ ਕਰਦੇ ਰਹਿੰਦੇ, ਰਸਨਾ ਤੋਂ ਬੁੱਲਾਂ ਤੋਂ ਬਾਣੀ ਚੱਲਦੀ ਰਹਿੰਦੀ ਹੈ, ਘੋੜੇ ਤੇ ਬੈਠੇ ਸਤਿਗੁਰੂ ਜੀ ਇਕੱਲੇ ਹੀ ਜਾਂਦੇ, ਬਾਹਰ ਸੈਰ ਕਰਕੇ ਆ ਜਾਂਦੇ, ਘੋੜਾ ਬੰਨ੍ਹ ਕੇ ਤੇ ਆਪਣੇ ਭੌਰੇ 'ਚ ਵੜ ਜਾਂਦੇ ਆ, ਇੰਨੇ ਕੁ ਦਰਸ਼ਨ ਕਿਸੇ ਨੂੰ ਜਾਂਦਿਆਂ ਆਉਂਦਿਆਂ ਦੇ ਹੋ ਜਾਣ, ਓਦਾਂ ਮਹਾਰਾਜ ਸੰਗਤ ਨੂੰ ਦਰਸ਼ਨ ਨਹੀਂ ਦਿੰਦੇ, ਕਿਸੇ ਨੂੰ ਪਤਾ ਹੀ ਨਹੀਂ ਵੀ ਅਸਲ ਗੁਰੂ ਦਾ ਜਾਂਦੇ ਹਨ, ਘੋੜੇ 'ਤੇ ਕੋਲੋਂ ਲੰਘ ਜਾਂਦੇ ਚੁੱਪ ਚੁਪੀਤੇ ਮਹਾਰਾਜ ਜੀ, ਨਾ ਮਸੰਦਾਂ ਨੂੰ ਸੋਝੀ ਹੈ, ਨਾ ਸਿੱਖਾਂ ਨੂੰ ਸੋਝੀ ਹੈ, ਪੂਰੇ ਸਤਿਗੁਰੂ ਜੀ ਵਿੱਚੋਂ ਦੀ ਲੰਘ ਜਾਂਦੇ ਭੀੜ ਦੇ, ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਅਸਲ ਸਤਿਗੁਰੂ ਤੇ ਆਹ ਜਾ ਰਹੇ ਨੇ ਜਿਨ੍ਹਾਂ ਦੇ ਅਸੀਂ ਸਿੱਖ ਹਾਂ, ਅਤੇ ਜਿਹੜੇ ਪਖੰਡੀ ਨੇ ਉਹ ਆਪਣੀਆਂ ਆਪਣੀਆਂ ਦੁਕਾਨਾਂ ਲਾ ਕੇ, ਵੱਡੇ ਵੱਡੇ ਚਦੋਏ ਲਾ ਕੇ, ਗੱਡੀਆਂ ਲਾ ਕੇ ਬੈਠੇ ਹੋਏ ਹਨ, ਉਹ ਇਹ ਸਮਝਦੇ ਆ ਵੀ ਇੱਥੋਂ ਦੇ ਰਹਿਣ ਵਾਲੇ ਨੇ ਸੋਢੀ ਨੇ, ਜਿਵੇਂ ਗੁਰੂ ਮਹਾਰਾਜ ਦੇ ਪਰਿਵਾਰ 'ਚੋਂ ਨੇ ਵੀ, ਬਾਕੀ ਉਹਨਾਂ ਨੂੰ ਇਹ ਨਹੀਂ ਸਮਝਦੇ ਵੀ ਅਸਲ ਗੁਰੂ ਹਨ ਇਹ।
ਸਦਾ ਇਕਾਂਤ ਗੁਰੂ ਭਗਵੰਤ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਇਕਾਂਤ ਚ ਰਹਿੰਦੇ, ਬਹੁਤੀ ਸੰਗਤ ਨੂੰ ਦਰਸ਼ਨ ਹੀ ਨਹੀਂ ਹੁੰਦੇ, ਤੇ ਕਿਸੇ ਨੂੰ ਮਾੜੇ ਮੋਟੇ ਪਲਕ ਝਲਕ ਜਾਂਦਿਆਂ ਦੇ ਆਉਂਦਿਆਂ ਦੇ ਸਵੇਰੇ ਸ਼ਾਮ ਕਿਤੇ ਹੋ ਜਾਣ ਦਰਸ਼ਨ, ਤੇ ਉਹਨਾਂ ਨੂੰ ਸੋਝੀ ਨਹੀਂ ਹੁੰਦੀ। ਇਸ ਤਰ੍ਹਾਂ ਇਕਾਂਤ ਵਿੱਚ ਇਕੱਲੇ ਰਹਿੰਦੇ ਹਨ। ਨਹੀਂ ਲਿਖਾਵਹਿ ਆਪਣੇ ਮਤਾਂਤ, ਆਪਣਾ ਮਤਾ ਕਿਸੇ ਨੂੰ ਸ਼ੋਅ ਨਹੀਂ ਹੋਣ ਦਿੰਦੇ, ਆਪਣੀ ਖੇਡ ਕਿਸੇ ਨੂੰ ਪ੍ਰਗਟ ਨਹੀਂ ਹੋਣ ਦਿੰਦੇ। ਧੀਰ ਮਲ ਕੇ ਬੜ ਵਿਸਤਾਰਾ, ਬਾਬੇ ਧੀਰ ਮਲ ਦੇ ਡੇਰੇ ਦਾ ਬੜਾ ਵਿਸਥਾਰ ਹੈ, ਉਹਦੇ ਤੇ ਲੰਗਰ ਹੀ ਬੜੇ ਲੱਗੇ ਹੋਏ ਨੇ, ਬੜੇ ਚੰਦੋਏ, ਬੜਾ ਕੁਛ ਹੈ, ਬੜੀਆਂ ਰੌਣਕਾਂ ਨੇ ਉਹਦੇ ਡੇਰੇ ਵਿੱਚ। ਗੋਪ ਗੁਰੂ ਇਤ ਤੀਰ ਮਝਾਰਾ, ਇਧਰ ਮਹਾਰਾਜ ਗੁਪਤ, ਬਿਲਕੁਲ ਗੁਪਤ, ਕਿਸੇ ਨੂੰ ਨਹੀਂ ਪਤਾ ਵੀ ਇਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਨੌਵੇਂ ਸਤਿਗੁਰੂ ਬਣਨਗੇ, ਇਹਦਾ ਸੁਪਨਾ ਵੀ ਨਹੀਂ ਆਇਆ ਕਿਸੇ ਸਿੱਖ ਨੂੰ। ਕਿਤਕ ਕਾਲ ਇਮ ਜਬਹ ਬਿਤਾਇਆ, ਇਸ ਤਰ੍ਹਾਂ ਸਾਧ ਸੰਗਤ ਜਦੋਂ ਕੁਝ ਸਮਾਂ, ਕੁਝ ਦਿਨ ਜਾਂ ਕੁਝ ਹਫ਼ਤੇ ਬੀਤ ਗਏ, ਸਿੱਖਿਆ ਨੇ ਗਨ ਜਹ ਕਹਿ ਦਹਿਕਾਇਓ, ਸੰਗਤ ਦੇ ਵਿੱਚ ਜਿਹੜੀ ਹੈ ਨਾ ਇਹ ਭਰਮ ਭੁਲੇਖਾ ਇਹ ਵੱਧਦਾ ਹੀ ਗਿਆ, ਇਹ ਭਟਕਣਾ ਸੰਗਤ ਦੀ। ਸੰਗਤ ਆਉਂਦੀ ਬੜੀਆਂ ਆਸਾਂ ਉਮੀਦਾਂ ਲੈ ਕੇ ਬਾਬੇ ਬਕਾਲੇ 'ਚ ਦਰਸ਼ਨ ਕਰਾਂਗੇ, ਪਰ ਉੱਥੇ ਆ ਕੇ ਮਨ ਦੀ ਤਸੱਲੀ ਨਹੀਂ ਹੁੰਦੀ। ਵਾਹਿਗੁਰੂ ਦੇ ਬੈਠੇ ਵੇਖ ਕੇ, 22 ਮੰਜੀਆਂ ਲੱਗੀਆਂ ਵੇਖ ਕੇ ਸੰਗਤ ਵਿਚਾਰੀ ਪਰੇਸ਼ਾਨ ਹੁੰਦੀ ਹੈ। ਮਾਤ ਨਾਨਕੀ ਗੁਰ ਕੀ ਫਤਿਹ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਦਾ ਨਾਮ ਮਾਤਾ ਨਾਨਕੀ ਜੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਅਤੇ ਮਾਤਾ ਨਾਨਕੀ ਜੀ। ਮਾਤਾ ਨਾਨਕੀ ਜੀ ਨੂੰ 6ਵੇਂ ਪਾਤਸ਼ਾਹ ਨੇ ਵਰ ਦਿੱਤਾ ਸੀ, ਸਮਾਂ ਆਏਗਾ ਤੇਰਾ ਪੁੱਤਰ ਗੱਦੀ 'ਤੇ ਬੈਠੇਗਾ, ਗੱਦੀ ਤੇਰੇ ਘਰ ਆਵੇਗੀ, ਤੇਰਾ ਪੋਤਰਾ ਬੜਾ ਪ੍ਰਤਾਪੀ ਹੋਵੇਗਾ। ਇਹ ਵਚਨ 6ਵੇਂ ਪਾਤਸ਼ਾਹ ਮਹਾਰਾਜ ਪ੍ਰਸ਼ਾਦਾ ਛਕ ਰਹੇ ਸਨ ਅਤੇ ਰੁਮਾਲ ਦੇ ਨਾਲ ਹੱਥ ਪੂੰਝ ਰਹੇ ਸਨ, ਅਤੇ ਉਹ ਰੁਮਾਲ ਹੀ ਗਿੱਲਾ ਜਿਹੜਾ ਸੀ ਹੱਥਾਂ ਦੇ ਨਾਲ ਪੂੰਝਿਆ, ਉਹ ਮਾਤਾ ਜੀ ਦੀ ਝੋਲੀ 'ਚ ਪਾ ਤਾ। ਕਹਿਣ ਲੱਗੇ, ਤੂੰ ਵਾਰ ਵਾਰ ਕਹਿੰਦੀ ਗੱਦੀ ਤੇਰੇ ਪੁੱਤਰ ਨੂੰ ਨਹੀਂ ਮਿਲੀ, ਲੈ ਗੱਦੀ ਲੈ ਲੈ, ਅਤੇ ਇਹਦਾ ਤੇਰਾ ਪੋਤਰਾ ਹੋਵੇਗਾ, ਬੜਾ ਪ੍ਰਤਾਪੀ, ਪਰ ਬੜੇ ਕਸ਼ਟ ਵੀ ਆਉਣਗੇ, ਇਹ ਵੀ ਇਸ਼ਾਰਾ ਕਰਤਾ ਸੀ। ਉਹ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਮਾਤਾ ਨਾਨਕੀ ਨੂੰ ਚੇਤੇ ਹੈ। ਮਹਾਰਾਜ ਤੇ ਮਹਿਲ ਗੁਰੂ ਹਰਗੋਬਿੰਦ ਸਾਹਿਬ ਦੇ, ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਾਦੀ ਜੀ ਸਨ। ਉਹ ਬਹੁਤ ਸ਼ੁਭ ਮਤ ਵਾਲੇ, ਬੜੇ ਸਿਆਣੇ ਸਨ, ਬਹੁਤ ਬਿਰਤਾਂਤ ਗੁਰਨ ਕੋ ਹੇਰਾ। ਉਹਨਾਂ ਨੇ ਬੜੀ ਗੁਰੂ ਘਰ ਦੇ ਮਰਜ਼ਾਦਾ ਪੁਰਾਤਨ ਸਮੇਂ ਤੋਂ ਵੇਖੀ, 6ਵੇਂ ਪਾਤਸ਼ਾਹ ਦਾ ਸਮਾਂ ਵੇਖਿਆ, 7ਵੇਂ ਪਾਤਸ਼ਾਹ ਦਾ ਸਮਾਂ ਵੇਖਿਆ, 8ਵੇਂ ਪਾਤਸ਼ਾਹ ਦਾ ਸਮਾਂ ਵੇਖਿਆ। ਉਹ ਮਾਤਾ ਜੀ ਨੇ ਬਹੁਤ ਪੁਰਾਣੇ ਗੁਰਸਿੱਖਾਂ ਦੇ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਵਰਗੇ ਬੜੀਆਂ ਮਹਾਨ ਪਵਿੱਤਰ ਆਤਮਾ ਦੇ ਦਰਸ਼ਨ ਕੀਤੇ ਹੋਏ ਸਨ। ਤੀਰਗ ਦਰਸਾ ਸਜਾਸ ਬਡੇਰਾ, ਗੁਰੂ ਘਰ ਵਿੱਚ ਉਹ ਮਾਤਾ ਬੜੀ ਸਤਿਕਾਰਯੋਗ ਸੀ, ਬੜਾ ਹੀ ਸੋਹਣਾ ਸੁੰਦਰ, ਮਾਤਾ ਦਾ ਸਰੂਪ ਵੀ ਬੜਾ ਸੁੰਦਰ ਸੀ। ਮਾਤਾ ਜੀ ਦਾ ਕੱਦ ਕਾਠ ਵੀ ਬਹੁਤ, 6 ਫੁੱਟ ਦੇ ਮਾਤਾ ਜੀ ਸਨ ਮਾਤਾ ਨਾਨਕੀ ਜੀ, ਅਤੇ ਬਹੁਤ ਦਰਸ਼ਨੀ ਚਿਹਰਾ, ਜਬਾ ਜਾਹੋ ਜਲਾਲ, ਅਤੇ ਚਿਹਰੇ 'ਤੇ ਬੜੀ ਸ਼ਾਂਤੀ ਭਗਤੀ ਵਾਲੇ ਸਨ, ਕਿਉਂਕਿ ਸਤਿਗੁਰਾਂ ਦੇ ਮਹਿਲ ਸਨ ਮਹਾਂਬਲੀ 6ਵੇਂ ਪਾਤਸ਼ਾਹ ਦੇ, ਗੁਰੂ ਹਰਗੋਬਿੰਦ ਸਾਹਿਬ ਦੇ। ਇਹਨਾਂ ਦੇ ਕੁੱਖ ਤੋਂ 3 ਪੁੱਤਰ ਹੋਏ ਸਨ ਮਹਾਰਾਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ। 5 ਪੁੱਤਰਾਂ 'ਚੋਂ 3 ਪੁੱਤਰ ਮਾਤਾ ਨਾਨਕੀ ਦੀ ਕੁੱਖ ਤੋਂ ਹੋਏ, ਵੱਡੇ ਬਾਬਾ ਗੁਰਦਿੱਤਾ ਜੀ ਜਿਹੜੇ ਸਨ ਉਹ ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਹੋਏ, ਅਤੇ ਜਿਹੜੇ ਸਨ ਬਾਬਾ ਸੂਰਜਮਲ ਜੀ ਉਹ ਮਾਤਾ ਮਹਾਂਦੇਵੀ ਜੀ ਦੀ ਕੁੱਖ ਤੋਂ ਹੋਏ, 3 ਪੁੱਤਰ ਅਣੀ ਰਾਏ, ਅਟਲ ਰਾਏ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਹੋਏ। ਬਾਬਾ ਅਟਲ ਰਾਏ 9 ਸਾਲ ਦੀ ਉਮਰ ਵਿੱਚ ਸੱਚਖੰਡ ਚਲੇ ਗਏ ਸਨ, ਬਾਬਾ ਅਣੀ ਰਾਏ ਜੀ ਵੀ ਮਸਤਾਨੇ ਦੁਆਨੇ ਰਹਿੰਦੇ ਸਨ, ਉਹ ਵੀ ਸੱਚਖੰਡ ਗਮਨ ਕਰ ਗਏ, ਹੁਣ ਗੁਰੂ ਤੇਗ ਬਹਾਦਰ ਸਾਹਿਬ ਸਨ। ਅਤੇ ਮਾਤਾ ਨਾਨਕੀ ਜੀ ਆਪਣੇ ਪੁੱਤਰ ਦੇ ਕੋਲ ਬਾਬੇ ਬਕਾਲੇ ਵਿੱਚ ਨਿਵਾਸ ਕਰਦੇ ਸਨ। ਸ਼੍ਰੀ ਗੁਰੂ ਹਰਗੋਬਿੰਦ ਕੀ ਤਾਰਾ, ਇਹ ਮਾਤਾ ਬੜੀ ਭਾਗਾਂ ਵਾਲੀ ਸੀ, ਗੁਰੂ ਹਰਗੋਬਿੰਦ ਸਾਹਿਬ ਦੀ ਧਰਮ ਪਤਨੀ ਸੀ, ਜਾਣਤ ਆਛਾ ਜਥਾ ਉਤਾਰਾ, ਇਹ ਗੁਰੂ ਘਰ ਦੀਆਂ ਸਾਰੀਆਂ ਗੱਲਾਂ ਨੂੰ ਬਰੀਕੀ ਨਾਲ ਸਮਝਦੀ ਸੀ, ਕਿਉਂਕਿ ਪੁਰਾਣੇ ਹੀ ਹੁੰਦੇ ਆ, ਉਹਨਾਂ ਨੇ ਸਾਰੇ ਰੰਗ ਢੰਗ ਉਤਰਾ ਚੜ੍ਹਾ ਵੇਖੇ ਹੁੰਦੇ ਆ। ਗੁਰੂ ਘਰ ਦੀਆਂ ਮਰਜ਼ਾਦਾ ਪਰੰਪਰਾਵਾਂ, ਰੀਤੀ ਰਿਵਾਜ ਮਾਤਾ ਨਾਨਕੀ ਜੀ ਤੋਂ ਵੱਧ ਕੌਣ ਜਾਣਦਾ ਸੀਗਾ, ਉਹਨਾਂ ਨੂੰ ਇਹ ਵੀ ਪਤਾ ਸੀ ਵੀ ਇਹ ਜਿਹੜੇ ਗੁਰੂ ਘਰ ਦੇ ਵਿੱਚ ਮਹਾਂਪੁਰਸ਼ ਹੁੰਦੇ ਆ, ਇਹਨਾਂ ਦੀ ਬਿਰਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਗੁਰੂ ਦੀ ਬਿਰਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਗੁਰੂ ਦੇ ਸਿੱਖਾਂ ਦੀ ਬਿਰਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਗੁਰੂ ਦੇ ਮਹਿਲਾਂ ਦੀ ਬਿਰਤੀ ਕਿੱਦਾਂ ਦੀ ਹੋਣੀ ਚਾਹੀਦੀ, ਸਾਰੀਆਂ ਗੱਲਾਂ ਦਾ ਮਾਤਾ ਨੂੰ ਪਤਾ ਸੀ। ਹਾਂਜੀ, ਖਿਮਾ ਆਦਿ ਗੁਣ ਗਣ ਕੇ ਭਵਨ, ਮਾਤਾ ਜੀ ਖਿਮਾ ਕਰਨ ਵਾਲੇ,
दया करन वाले संतोख बिरती सत संतोख दया धर्म सच सुच नेकी परोपकार त्याग बैराग एहो जे शुभ गुणा दे घर सन माता जी नित परसन अंतर ब्रत रवनु ते माता जी दी बिरती जेड़ी सी ना अंतरमुखी सी ओ भी जानदे सन भी गुरु तेग बहादुर साहब जी मेरे पुत्र जेड़े ने ए भी अंतरमुखी बिरती वाले हन क्योंकि इन्हां नूं बाहरलियां चीज़ां नाल संसार दे पदार्थां नाल मोह नहीं है ना माया ना मोह है ना किसी रिश्तेदार नाल लैण देण है हर वेले अपने अंदर ही सर्व निवासी सदा ले पाड़ा अंदर वसदा है ना परमेश्वर उहदे रंग विच मस्त रहना बाहर दी बिरती कोई नहीं क्योंकि सारा कुछ घर दे विच है बाहर की करन जाना इहो जी बिरती हुंदी ब्रह्म ज्ञानियां दी ओह कहिंदे सब कुछ घर मैं बाहर नाही बाहर टोले सो भरम भुलाही महाराज साहब जी श्री गुरु हरगोबिंद साहब दे महल माता नानकी जी अपने पुत्र गुरु तेग बहादुर साहब दी आत्मक अवस्था दा अंदाजा रखदे सन लक्षण होत गुरन के जैसे माता नूं इह पता सी वी जिहड़े गुरुआं दे लक्षण हुंदे आ ना जिहनूं गुरु कहिंदे आ जो गुरु दी डेफिनेशन हुंदी है परिभाषा हुंदी है सर्व प्रकार जानती तैसे ओ श्री गुरु तेग बहादुर साहब विच ही नजर आउंदी है होर किसे विच नहीं आउंदी पत पतरा पर पतरा होए आ कहंदे महाराज छेवें पातशाह जी उहनां दा समां वेख्या फिर महाराज दे गुरु हर राय साहब दा समा वेख्या फिर श्री गुरु हर कृष्ण साहब दा समा वेख्या जिम कर तागा दी पर जोए उन्हां ने सब वेख्या सी अपने पति जी नूं गुरु हरगोबिंद साहब नूं गद्दी ते बैठिया वेख्या फिर अपने पोतरे महाराज सतवें पातशाह नूं वेख्या ते गुरु हर कृष्ण साहब जी माता दे पड़पोतरे सन ਉਹਨਾਂ ਦਾ ਵੀ ਪ੍ਰਤਾਪ ਵੇਖਿਆ ਸੋਨੇ ਚ ਸਤਮਹਿ ਦੇਖਤ ਸਾਰੇ ਉਹ ਸਾਰੇ ਲੱਛਣ ਜਿਹੜੇ ਹਨ ਉਹ ਹੁਣ ਗੁਰੂ ਵਾਲੇ ਜਿਹੜੇ ਹੋਣੇ ਚਾਹੀਦੇ ਨੇ ਉਹ ਆਪਣੇ ਪੁੱਤਰ ਤੇਗ ਬਹਾਦਰ ਵਿੱਚ ਹੀ ਨਜ਼ਰ ਆਉਂਦੇ ਨੇ ਬਿਦ ਤਹ ਨਹਿਮ ਬਹੁਤ ਵਿਚਾਰੇ ਪਰ ਇਹ ਪ੍ਰਗਟ ਨਹੀਂ ਹੁੰਦੇ ਇਹ ਆਪਣੀ ਮਹਿਮਾ ਛੁਪਾਈ ਬੈਠੇ ਨੇ ਆਪਣੀ ਸ਼ਕਤੀ ਸੰਗਤ ਜਿਹੜੀ ਹੈ ਉਹ ਉਦਾਸ ਹੋ ਰਹੀ ਹੈ ਸੰਗਤ ਨੂੰ ਗੁਰੂ ਦੀ ਇਸ ਵੇਲੇ ਲੋੜ ਹੈ ਸ਼੍ਰੀ ਗੁਰੂ ਹਰਗੋਬਿੰਦ ਪਤ ਕੇਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਤੀ ਜੀ ਦਾ ਪ੍ਰਥਮ ਸੁਣਿਓ ਬਚ ਕਹਿਓ ਬਟੇਰਾ ਜੋ ਵਰ ਮਿਲਿਆ ਸੀ ਉਹ ਯਾਦ ਹੈ ਮਹਾਰਾਜ ਛੇਵੇਂ ਪਾਤਸ਼ਾਹ ਨੇ ਜੋ ਬਚਨ ਕਹੇ ਸੀ ਨਾ ਮਾਤਾ ਨਾਨਕੀ ਜੀ ਨੂੰ ਵੀ ਤੁਹਾਡਾ ਪੁੱਤਰ ਗੱਦੀ ਤੇ ਬੈਠੇਗਾ ਤੇ ਤੁਹਾਡਾ ਪੋਤਰਾ ਬੜਾ ਪ੍ਰਤਾਪ ਵਾਲਾ ਮਹਾਂਪੁਰਸ਼ ਪੈਦਾ ਹੋਵੇਗਾ ਜਿਹੜੇ ਕਾਰਜ ਅਸੀਂ ਆਰੰਭ ਕੀਤੇ ਹਨ ਉਹ ਪੂਰੇ ਕਰੇਗਾ ਮਹਾਂ ਯੋਧਾ ਹੋਵੇਗਾ ਜੰਗੀ ਜਰਨਲ ਸਾਡੇ ਨਾਲੋਂ ਵੀ ਵੱਡੇ ਵੱਡੇ ਜੰਗ ਯੁੱਧ ਕਰੇਗਾ ਇਹ ਛੇਵੇਂ ਪਾਤਸ਼ਾਹ ਮਹਾਰਾਜ ਵਰਦੇ ਗਏ ਸਨ ਉਹ ਜਿਹੜੇ ਬਚਨ ਸਨ ਉਹ ਮਾਤਾ ਨਾਨਕੀ ਨੂੰ ਅੱਖਰ ਅੱਖਰ ਯਾਦ ਸਨ ਗੁਰੂ ਜਗ ਭਾਰੀ ਇਹ ਬਚਨ ਮਹਾਰਾਜ ਨੇ ਉਸ ਵੇਲੇ ਕਹੇ ਸਨ ਜਦੋਂ ਗੁਰੂ ਹਰਿਰਾਇ ਸਾਹਿਬ ਨੂੰ ਗੱਦੀ ਦਿੱਤੀ ਸੀ ਤੇ ਗੱਦੀ ਦੇ ਕੇ ਘਰ ਆਏ ਤੇ ਪ੍ਰਸ਼ਾਦਾ ਛਕਣ ਲੱਗੇ ਤੇ ਮਾਤਾ ਜੀ ਆਪਣੇ ਹੱਥੀ ਪ੍ਰਸ਼ਾਦਾ ਛਕਾਉਂਦੇ ਹੁੰਦੇ ਸਨ ਮਾਤਾ ਨਾਨਕੀ ਜੀ ਮਾਤਾ ਨਾਨਕੀ ਪ੍ਰਸ਼ਾਦਾ ਛਕਾ ਰਹੀ ਤੇ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੀ ਮਹਾਰਾਜ ਇੱਕ ਬੇਨਤੀ ਸੀ ਵੀ ਪਿਆਰ ਤਾਂ ਤੁਸੀਂ ਤੇਗ ਬਹਾਦਰ ਨਾਲ ਬਹੁਤ ਕਰਦੇ ਹੋ ਪਰ ਗੱਦੀ ਹਰਿਰਾਇ ਨੂੰ ਪੋਤੇ ਨੂੰ ਦੇ ਦਿੱਤੀ ਹੈ ਇਹਦਾ ਕੀ ਕਾਰਨ ਹੈ ਮਹਾਰਾਜ ਕਹਿੰਦੇ ਗੱਦੀ ਤੇਰੇ ਪੁੱਤਰ ਕੋਲ ਆ ਜਾਏਗੀ ਤੂੰ ਸਬਰ ਕਰ ਤੇ ਇਹ ਵਚਨ ਦਿੱਤਾ ਸੀ ਨਾਲੇ ਰੁਮਾਲ ਜਿਹੜਾ ਸੀ ਉਹ ਗੋਦੀ ਝੋਲੀ ਸਿੜ ਦਿੱਤਾ ਸੀ ਹੱਥ ਧੋ ਕੇ ਬਈ ਨਾਲ ਵਚਨ ਕਰਤਾ ਸੀ ਲੈ ਗੱਦੀ ਸਾਂਭ ਲੈ ਤੂੰ ਤੇਰੇ ਪੁੱਤਰ ਨੂੰ ਗੱਦੀ ਮਿਲੇਗੀ ਔਰ ਤੇਰੇ ਪੁੱਤਰ ਦੇ ਅੱਗੇ ਬੜਾ ਜਸ ਵਾਲਾ ਪ੍ਰਤਾਪ ਵਾਲਾ ਸ਼ਕਤੀ ਵਾਲਾ ਮਹਾਬਲੀ ਸੂਰਬੀਰ ਤੇਜਸਵੀ ਯੋਧਾ ਪੁੱਤਰ ਪੈਦਾ ਹੋਵੇਗਾ ਸਿਮਰ ਸਿਮਰ ਇਮ ਮਾਤਾ ਮਨ ਮੈਂ ਇਸ ਤਰ੍ਹਾਂ ਮਾਤਾ ਨਾਨਕੀ ਜੀ ਉਹਨਾਂ ਬਚਨਾਂ ਨੂੰ ਯਾਦ ਕਰ ਕਰਕੇ ਚਿੰਤਾ ਬਸੀ ਹੋਤ ਨਿਸ ਦਿਨ ਮੈਂ ਦਿਨ ਰਾਤ ਚਿੰਤਾ ਚ ਪਈ ਰਹਿੰਦੀ ਬਈ ਉਹ ਬਚਨ ਕਦੋਂ ਪੂਰੇ ਹੋਣੇ ਨੇ ਕਿਉਂਕਿ ਸਤਿਗੁਰਾਂ ਨੇ ਬਚਨ ਕੀਤੇ ਸੀ ਸਮਾਂ ਆਵੇਗਾ ਗੱਦੀ ਤੇਰੇ ਪੁੱਤਰ ਤੇਗ ਬਹਾਦਰ ਕੋਲ ਆਏਗੀ ਪਰ ਉਹ ਕਿਵੇਂ ਆਏਗੀ ਕਦੋਂ ਆਏਗੀ ਉਸ ਗੱਲ ਦਾ ਨਹੀਂ ਪਤਾ ਇਸ ਕਰਕੇ ਮਾਤਾ ਜੀ ਨੂੰ ਇਹ ਖਿਆਲ ਬਣਿਆ ਰਹਿੰਦਾ ਸੀ ਸਿੱਖ ਸੰਗਤ ਸਨ ਸੋ ਮਹਿ ਡੋਲਤ ਇੱਧਰ ਹੁਣ ਭਾਣਾ ਇਹ ਵਰਤ ਗਿਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੋਤੀ ਜੋਤ ਸਮਾ ਗਏ ਤੇ ਬਕਾਲੇ ਨਗਰ ਦੇ ਵਿੱਚ ਇਸ਼ਾਰਾ ਕਰ ਗਏ ਇੱਥੇ ਸੰਗਤ ਨੂੰ ਭੁਲੇਖਾ ਪੈ ਰਿਹਾ ਬੜਾ ਭਾਰੀ
ਬਾਈ ਮੰਜੀਆਂ ਲੱਗੀਆਂ ਹੋਈਆਂ ਨੇ। ਤੇ ਸੰਗਤ ਨੂੰ ਟਿਕਾਤ ਹੋਈ ਨੀ, ਸੰਗਤ ਬੇਚੈਨ, ਸੰਗਤ ਦੀ ਪਰੇਸ਼ਾਨੀ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਕੋਈ ਉਹਨਾਂ ਨੂੰ ਦੱਸਣ ਵਾਲਾ ਨੀ ਸਹੀ ਰਸਤਾ। ਬੜੀ ਵਿਚਾਰ ਕੀਤੀ, ਬਹੁਤ ਇਸ ਪੱਖ ਤੇ ਸੋਚਿਆ। ਗਈ ਸੁਪੁੱਤਰ ਨਿਕਟ ਸੁਖਰਾਤਾ, ਭੋਰੇ ਸਾਹਿਬ ਦੇ ਵਿਚ ਜਿਥੇ ਅੱਜ ਕੱਲ ਬਾਬੇ ਬਕਾਲੇ ਸਾਹਿਬ ਭੋਰਾ ਬਣਿਆ ਹੋਇਆ, ਇਹਦੇ ਵਿੱਚ ਮਾਤਾ ਜੀ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਗਏ ਹਨ। ਬੈਠ ਸਮੀਪ ਮਾਧੁਰੀ ਬਾਣੀ, ਕੋਲ ਬੈਠ ਕੇ ਬੜੇ ਮਿੱਠੇ ਪਿਆਰ ਭਰੇ ਬਚਨ ਬੋਲਣ ਲੱਗੀ ਹੈ ਮਾਤਾ। ਕਹਿ ਸਮਝਾਵੇ ਸਮਤ ਮਹਾਨੀ, ਮਹਾਨ ਸ੍ਰੇਸ਼ਟ ਮਤੀ ਵਾਲੀ ਧੰਨ ਮਾਤਾ ਨਾਨਕੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਝਾਣ ਲੱਗੀ। ਹੇ ਸਤ ਤੁਮ ਜਗ ਗੁਰ ਅਵਤਾਰਾ, ਹੇ ਪੁੱਤਰ ਤੁਸੀਂ ਜਗਤ ਗੁਰੂ ਮਹਾਰਾਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਅੰਸ਼ ਵੰਸ਼ ਵਿੱਚੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੋਤਰੇ ਹੋ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਹੋ ਅਤੇ ਤੁਹਾਡੇ ਵਿੱਚ ਹੀ ਜੋਤ ਬਿਰਾਜੀ ਹੋਈ ਹੈ, ਤੁਹਾਨੂੰ ਵਰ ਮਿਲਿਆ ਹੋਇਆ ਹੈ। ਮੈਂ ਜਾਣਤ ਨੀਕੇ ਨਿਰਤਾਰਾ, ਮੈਂ ਨਿੱਕ ਚੰਗੀ ਤਰ੍ਹਾਂ ਨਿਰਣਾ ਕਰ ਲਿਆ ਵੀ ਅੱਠਵੇਂ ਪਾਤਸ਼ਾਹ ਜਿਹੜਾ ਇਸ਼ਾਰਾ ਕਰ ਗਏ ਨੇ ਤੁਹਾਡੇ ਵਾਸਤੇ ਹੀ ਕਰ ਗਏ ਨੇ। ਸਮ ਸੂਰਜ ਤੁਮ ਦਰਸ਼ਨ ਬਿਨਾ, ਤੇ ਤੁਸੀਂ ਹੁਣ ਦਰਸ਼ਨ ਨਹੀਂ ਦੇ ਰਹੇ ਸੰਗਤ ਨੂੰ ਜਿਵੇਂ ਸੂਰਜ ਦੇ ਦਰਸ਼ਨਾਂ ਤੋਂ ਬਿਨਾ। ਸਭ ਮਹਿ ਸੰਸੈ ਤਮ ਪਾਕਨਾ, ਹਨੇਰਾ ਹੋ ਜਾਂਦਾ ਸੂਰਜ ਨਾ ਹੋਵੇ ਤੇ ਹਨੇਰਾ ਹੋ ਜਾਂਦਾ। ਇਸ ਵੇਲੇ ਸੰਗਤ ਦੇ ਮਨਾਂ ਵਿੱਚ ਭਰਮ ਦਾ ਹਨੇਰਾ ਪਿਆ ਹੋਇਆ, ਸੰਸੇ ਦਾ ਹਨੇਰਾ ਪਿਆ ਹੋਇਆ। ਤੁਸੀਂ ਸੂਰਜ ਦੀ ਤਰ੍ਹਾਂ ਪ੍ਰਕਾਸ਼ ਕਰੋ ਤੇ ਸੰਸੇ ਦਾ ਹਨੇਰਾ ਦੂਰ ਕਰੋ। ਨਹਿ ਪ੍ਰਕਾਸ਼ ਨਿਸ਼ਚੈ ਕੋ ਪਾਵੈ, ਹਾਂ ਜਿੰਨਾ ਚਿਰ ਸੰਗਤ ਨੂੰ ਨਿਸ਼ਚਾ ਨਹੀਂ ਹੁੰਦਾ ਵੀ ਆਹ ਗੁਰੂ ਹਨ, ਪ੍ਰਕਾਸ਼ ਨਹੀਂ ਤੁਸੀਂ ਕਰਦੇ ਆਪਣੇ ਆਪ ਦਾ, ਉਹਨਾਂ ਚਿਰ ਇਹ ਹਨੇਰਾ ਬਣਿਆ ਰਹੇਗਾ, ਇਹ ਹਨੇਰਾ ਦੂਰ ਨਹੀਂ ਹੋਵੇਗਾ। ਉੱਡ ਸ਼ਰੀਕ ਤੋਂ ਮਰੇ ਦਿਪਤਾਵਾ, ਤੇ ਜਿਵੇਂ ਹਨੇਰੇ 'ਚ ਤਾਰੇ ਚਮਕਦੇ ਨੇ ਉਵੇਂ ਇਹ ਬਾਈ ਮੰਜੀਆਂ ਵਾਲੇ ਚਮਕਦੇ ਰਹਿਣਗੇ, ਟਿਮਟਿਮਾਉਂਦੇ ਰਹਿਣਗੇ। ਪਰ ਹਨੇਰਾ ਤਾਂ ਤਾਰਿਆਂ ਨਾਲ ਖਤਮ ਨਹੀਂ ਨਾ ਹੁੰਦਾ, ਟਿਮਟਿਮਾਉਂਦੇ ਜ਼ਰੂਰ ਨੇ ਤਾਰੇ ਲੱਖਾਂ ਹੋਣ ਭਾਵੇਂ, ਪਰ ਸੂਰਜ ਤੋਂ ਬਿਨਾਂ ਹਨੇਰਾ ਦੂਰ ਨਹੀਂ ਹੁੰਦਾ। ਤੀਰ ਮਲ ਅਬ ਚੰਦ ਮਨਿੰਦ, ਇਸ ਵੇਲੇ ਬਾਈ ਮੰਜੀਆਂ ਦੇ ਜਿਹੜੇ ਬੈਠੇ ਨੇ 21 ਗੁਰੂ ਤਾਂ ਸਮਝੋ ਤਾਰੇ ਨੇ ਤੇ ਧੀਰ ਮਲ ਚੰਦਰਮਾ ਹੈ, ਪਰ ਅਸਲ ਸੂਰਜ ਤੇ ਤੁਸੀਂ ਹੋ ਤੇ ਚੰਦਰਮਾ ਤੇ ਸੂਰਜ ਦਾ ਚੰਦਰਮਾ ਦੇ ਤਾਰਿਆਂ ਦਾ ਜ਼ੋਰ ਉਦੋਂ ਹੀ ਚੱਲਦਾ ਜਦੋਂ ਸੂਰਜ ਨਹੀਂ ਹੁੰਦਾ। ਇਸ ਵੇਲੇ ਧੀਰਮਲ ਆਪਣਾ ਚੰਗਾ ਪ੍ਰਕਾਸ਼ ਕਰ ਰਿਹਾ, ਉਹਦੇ ਪੂਰਨਮਾਸ਼ੀ ਦੀ ਰਾਤ ਤਰ੍ਹਾਂ ਚਮਕ ਰਿਹਾ ਹੈ। ਪਰ ਚੰਦਰਮਾ ਹੋਵੇ ਜਾਂ ਤਾਰੇ ਹੋਣ, ਕਮਲ ਦਾ ਫੁੱਲ ਤੇ ਨਹੀਂ ਨਾ ਖਿੜਦਾ। ਕਮਲ ਦਾ ਫੁੱਲ ਤਾਂ ਉਦੋਂ ਹੀ ਖਿੜਦਾ ਜਦੋਂ ਸੂਰਜ ਚੜ੍ਹਦਾ, ਚੰਦਰਮਾ ਦੇ ਪੂਰਨਮਾਸ਼ੀ ਦੀ ਰਾਤ ਨੂੰ ਬਹੁਤ ਪ੍ਰਕਾਸ਼ ਦਿੰਦਾ, ਪਰ ਕਮਲ ਦਾ ਫੁੱਲ ਨਹੀਂ ਖਿੜਾ ਸਕਦਾ। ਤੋ ਕਮਲ ਦਾ ਫੁੱਲ ਤਾਂ ਸੂਰਜ ਦੇ ਚੜ੍ਹਿਆ ਹੀ ਖਿੜਨਾ ਹੈ, ਉਹ ਸਿੱਖਾਂ ਦਾ ਹਿਰਦਾ ਹੈ। ਸਿੱਖਾਂ ਦਾ ਹਿਰਦਾ ਕਮਲ ਦੇ ਫੁੱਲ ਦੀ ਤਰ੍ਹਾਂ ਮੁਰਝਾਇਆ ਪਿਆ ਹੈ, ਧੀਰਮਲ ਵੀ ਨਹੀਂ ਖਿੜਾ ਸਕਦਾ ਅਤੇ ਜਿਹੜੇ ਬਾਕੀ ਤਾਰਿਆਂ ਦੀ ਤਰ੍ਹਾਂ ਚਮਕਣ ਵਾਲੇ ਟਿਮਟਿਮਾਉਣ ਵਾਲੇ ਗੁਰੂ ਬਣੇ ਬੈਠੇ ਨੇ ਉਹ ਵੀ ਨਹੀਂ ਖਿੜਾ ਸਕਦੇ। ਹਾਂ ਜਿਹੜੇ ਗੁਰੂ ਕੇ ਸਿੱਖਾਂ ਦੇ ਹਿਰਦੇ ਨੇ ਕਮਲ ਦੀ ਨਿਆਈ ਨੇ, ਜਦੋਂ ਤੁਸੀਂ ਸੂਰਜ ਦੀ ਤਰ੍ਹਾਂ ਪ੍ਰਕਾਸ਼ ਕਰੋਗੇ ਉਹ ਖਿੜ ਜਾਣਗੇ, ਉਹਨਾਂ ਵਿੱਚ ਸ਼ਾਂਤੀ ਦੇ ਸੁੱਖ ਰੂਪੀ ਪੋਲਨ ਆ ਜਾਏਗੀ। ਮਕਰੰਦ ਜਿਹੜੀ ਸਾਧ ਸੰਗਤ ਜੀ ਕਮਲ ਦੇ ਫੁੱਲ ਦੇ ਉੱਤੇ ਮਿੱਠੀ ਮਿੱਠੀ ਨੂੰ ਪਰਾਗ ਵੀ ਕਹਿੰਦੇ ਆ, ਉਹਨੂੰ ਮਕਰੰਦ ਵੀ ਕਹਿੰਦੇ ਅੰਗਰੇਜ਼ੀ 'ਚ, ਉਹਨੂੰ ਪੋਲਨ ਕਹਿੰਦੇ। ਕਹਿੰਦੇ ਉਹ ਜਿਹੜੀ ਹੈ ਨਾ ਉਹ ਤਾਂ ਹੀ ਆਵੇਗੀ ਨਾ ਸ਼ਾਂਤੀ ਜੇ ਖਿੜਦੇ ਕਮਲ ਖਿੜਨਗੇ ਤਾਂ, ਜੇ ਸੂਰਜ ਚੜ੍ਹੇਗਾ। ਤੁਹਾਡੇ ਤੋਂ ਬਿਨਾਂ ਸਿੱਖਾਂ ਦੇ ਹਿਰਦਿਆਂ 'ਚ ਸ਼ਾਂਤੀ ਨਹੀਂ ਆ ਸਕਦੀ। ਸੰਗ ਸੰਗਤਾਂ ਤਿਨਕੇ ਬ੍ਰਿੰਦ, ਮਹਾਰਾਜ ਬਹੁਤ ਸੰਗਤਾਂ ਗੁਰੂ ਕੇ ਸਿੱਖਾਂ ਦੀਆਂ ਭਟਕ ਰਹੀਆਂ ਹਨ। ਕਿਮ ਸੁਖ ਪਾਏ ਮਨਿੰਦ ਮਲਿੰਦ, ਮਹਾਰਾਜ ਗੁਰੂ ਕੇ ਸਿੱਖਾਂ ਦੇ ਨਾਲ ਹੋਰ ਗੁਰੂ ਕੇ ਸਿੱਖ ਜਿਹੜੇ ਆਉਂਦੇ ਭੋਰਿਆਂ ਦੀ ਤਰ੍ਹਾਂ ਉਹ ਵੀ ਸੁੱਖ ਪਾਣਗੇ ਜੇ ਤੁਸੀਂ ਪ੍ਰਗਟ ਹੋਵੋਗੇ। ਚਕਵੇ ਸੰਤ ਫਿਰ ਹੈ ਤੇ ਦੁਖੀ, ਤੇ ਜਿਹੜੇ ਸੂਰਜ ਦੇ ਨਾਲ ਚਕਵੇ ਦੀ ਪ੍ਰੀਤ ਹੁੰਦੀ ਹੈ ਨਾ, ਚਕਵੇ ਜਿਹੜੇ ਨੇ ਇਸ ਟਾਈਮ ਦੁਖੀ ਨੇ। ਚਕਵਾ ਦੇ ਚੱਕ ਵੀ ਕਹਿੰਦੇ ਰਾਤ ਨੂੰ ਨਾ ਬੜੇ ਦੁਖੀ ਹੁੰਦੇ ਆ। ਸ਼੍ਰੀ ਰਾਮ ਚੰਦਰ ਜੀ ਮਹਾਰਾਜ ਬਨਵਾਸ ਜਾ ਰਹੇ ਸਨ ਤੇ ਜਦੋਂ ਸੀਤਾ ਮਾਤਾ ਨੂੰ ਚੁੱਕ ਕੇ ਲੈ ਗਏ ਨਾ ਰਾਵਣ, ਤੇ ਰਾਮ ਚੰਦਰ ਜੀ ਸੀਤਾ ਦੇ ਵਿਯੋਗ ਜੇ ਰੋਂਦੇ ਸਨ,
हाय सीता सीता लह गया दैसरो लक्ष्मण मूह सराप। वो जो भाणा वरत्या सी रामचंद्र जी बिराग करन लग पे, ते वो जो चकवा चकवी सी ना इन्हां नूं टीचर सुझ गई, कहिंदे देखो अवतार बनिया फिरदा ये रोंदा है। श्री रामचंद्र जी नाराजगी वे सानू सराप देता, कहन लगे चंगा सारी रात तुहाडा भी वेल नहीं होया करेगा। सो चकवा सवेर तक सारी रात चकवी तो विछड़िया उधर ते चकवी उधर, सारी रात रोंदे रहिंदे, जदों सूरज चढ़दा उदों मिलदे। इदां महाराज जिहड़े गुरु के सिख ने ना वह चकव्या की तरह रोंदे फिरदे ने, जदों तुसीं सूरज की तरह चढ़ोगे वह कट्ठे होणगे एक थान ते मिलणगे। संगत दा साध संगत की भीड़ जो पाई फिर साध संगत का मेल होगा, कीर्तन कथा दीवान सजणगे। हुण तां कोई इधर मूँह करी फिरदा, कोई इधर करी फिरदा, कोई इधर भटक रहे ने सिख। महाराज जिवें चकवा सूरज दे देखे बिना सुखी नहीं हुंदा, सिख तुहाडे देखे बिना सुखी नहीं होने। महाराज तुहाडे भौरे च बैठण करके रात पई होई आ संगत विच, सिखी दे मार्ग ते किवें चले, रात नूं तुरना औखा, रस्ता नहीं दिसदा, रात नूं तुरना बड़ा औखा है। इस तरह महाराज तुसी सूरज तरह चढ़ोगे ते सिखी दे राह ते लोग तुरनगे। गर्ता गादी से अंदर महा, सतगुरु जी दी जिहड़ी गद्दी है ना, गुरु नानक देव जी महाराज सच्चे पातशाह दी बड़ा वड्डा रथ है। सूरज आप अरुढ़ तहां, जिवें सूरज अपने रथ ते बह के पूरी धरती का चक्कर लांदा है ना आले दुआले, ਇਹਦਾ ਤੁਸੀਂ ਗੁਰਤਾ ਗਦੀ ਦੇ ਰੱਥ ਤੇ ਬੈਠ ਕੇ ਸੰਗਤ ਵਿੱਚ ਵਿਚਰੋ। ਪਾਏ ਪ੍ਰਕਾਸ਼ ਆਪ ਕੋ ਭਲੇ, ਜਦੋਂ ਆਪ ਜੀ ਦਾ ਸੂਰਜ ਪ੍ਰਕਾਸ਼ ਹੋਵੇਗਾ, ਆਪ ਜੀ ਦਾ ਪ੍ਰਕਾਸ਼ ਸਾਰੇ ਪਾਸੇ ਸੰਗਤਾਂ ਨੂੰ ਪ੍ਰਾਪਤ ਹੋਵੇਗਾ, ਸੰਗਤ ਸਭ ਸਿੱਖੀ ਮਗ ਚੱਲੇ, ਤਾਂ ਸਾਰੇ ਲੋਕ ਸਿੱਖੀ ਦੇ ਰਾਹ ਤੇ ਤੁਰਨਗੇ। ਤੁਸੀਂ ਰਾਹ ਦੱਸੋਗੇ, ਇਹ ਬਾਈ ਗੁਰੂ ਤਾਂ ਕੋਈ ਨਹੀਂ ਦੱਸਦਾ, ਇਹਨਾਂ ਨੂੰ ਪਤਾ ਹੀ ਨਹੀਂ ਦੱਸਣਾ ਕਿ ਇਹਨਾਂ ਨੂੰ ਆਪ ਨਹੀਂ ਪਤਾ ਇਹਨਾਂ ਦੂਜਿਆਂ ਨੂੰ ਕੀ ਰਾਹ ਪਾਉਣਾ ਹੈ। ਇਹ ਮਹਾਰਾਜ ਜੀ ਤੁਸੀਂ ਇੱਦਾਂ ਚੁੱਪ ਕਰਕੇ ਬੈਠੇ ਹੋਏ ਹੋ, ਇੱਦਾਂ ਥੋੜ੍ਹਾ ਬਣ ਆਏਗੀ, ਇਹ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਨੂੰ ਮਿਲੀ ਹੈ, ਤੁਸੀਂ ਸਾਂਭੋ ਹੁਣ ਇਸ ਨੂੰ। ਲੱਖਾਂ ਕਰੋੜਾਂ ਗੁਰੂ ਨਾਨਕ ਦੇ ਸਿੱਖਾਂ ਦਾ ਆਸਰਾ ਤੁਸੀਂ ਹੋ, ਤੁਸੀਂ ਇਹਨਾਂ ਦਾ ਸਹਾਈ ਬਣਾਉਣਾ ਹੈ, ਇਹਨਾਂ ਦੀ ਬਾਂਹ ਫੜਨੀ ਹੈ। ਸੁਣਜਨ ਨੀਕੇ ਬੈਨ ਸਹਾਏ, ਆਪਣੀ ਮਾਤਾ ਦੇ ਬਚਨ ਸੁਣ ਕੇ ਬੰਧਨ ਕੀਨਸ ਗਰੀਬ ਨਿਵਾਏ, ਮਾਤਾ ਦੇ ਚਰਨਾਂ ਦੇ ਮੱਥਾ ਟੇਕਿਆ ਸੀਸ ਝੁਕਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਨਹਿਕੋ ਉੱਤਰ ਕੈਸੇ ਦੀਨਸ, ਪਰ ਕੋ ਜਵਾਬ ਕੋਈ ਨਹੀਂ ਦਿੱਤਾ, ਮੱਥਾ ਟੇਕਤਾ ਮਾਤਾ ਨੂੰ, ਮਾਤਾ ਦੇ ਚਰਨਾਂ ਨੂੰ ਨਮਸਕਾਰ ਕਰਤੀ, ਪਰ ਮੁੱਖ ਤੋਂ ਬਚਨ ਨਹੀਂ ਕੀਤਾ ਕੋਈ। ਅੰਤਰ ਬਿਰਤੀ ਇੱਕ ਰਸ ਲੀਨਸ, ਬਿਰਤੀ ਆਪਣੀ ਫਿਰ ਅੰਤਰਮੁਖੀ ਕਰ ਲਈ, ਇੱਕ ਰਸ ਬਿਰਤੀ ਅੰਦਰ ਟਿਕੀ ਰਹਿੰਦੀ, ਬਾਹਰ ਦਾ ਸੰਸਾਰ ਦਾ ਖਿਆਲ ਹੀ ਨਹੀਂ ਆਉਂਦਾ। ਜਾਨ ਨਾਨਕੀ ਸਤਕੇ ਮਨ ਕੀ, ਮਾਤਾ ਨਾਨਕੀ ਜੀ ਨੇ ਆਪਣੇ ਪੁੱਤਰ ਦੇ ਮਨ ਦੀ ਬਿਰਤੀ ਜਾਣ ਲਈ, ਨਹੀਂ ਕਾਮਨਾ ਜਿਨ ਪ੍ਰਗਟਨ ਕੀ, ਵੀ ਇਹਨਾਂ ਨੂੰ ਤਾਂ ਪ੍ਰਗਟ ਹੋਣ ਦੀ ਇੱਛਾ ਹੀ ਨਹੀਂ ਹੈ, ਇਹ ਤਾਂ ਗੁਰੂ ਬਣ ਕੇ ਬਹਿਣਾ ਹੀ ਨਹੀਂ ਚਾਹੁੰਦੇ, ਤਾਂ ਇਕਾਂਤ ਵਿੱਚ ਆਪਣੇ ਭਜਨ ਵਿੱਚ ਹੀ ਆਨੰਦ ਲੈ ਰਹੇ ਹਨ। ਹਿਰਦੇ ਅਨੇਕ ਵਿਚਾਰ ਵਿਚਾਰਤ, ਮਨ ਵਿੱਚ ਬੜੀਆਂ ਵਿਚਾਰਾਂ ਮਾਤਾ ਵਿਚਾਰਦੀ ਹੈ, ਸੋਚਾਂ ਸੋਚਦੀ ਹੈ ਵੀ ਇਸ ਪੰਥ ਦਾ ਕੀ ਬਣੇਗਾ ਹੁਣ, ਗੁਰੂ ਨਾਨਕ ਦਾ ਐਡਾ ਵੱਡਾ ਪੰਥ ਹੈ ਅਤੇ ਜੇ ਗੁਰੂ ਪ੍ਰਗਟ ਨਾ ਹੋਏ ਤਾਂ ਬਾਕੀ ਤਾਂ ਇੱਦਾਂ ਫਿਰ ਸਾਰੇ ਆਪੋ ਆਪਣੇ ਪਾਸੇ ਖਿੱਚੀ ਜਾਣਗੇ, ਸੰਗਤਾਂ ਪਰੇਸ਼ਾਨ ਹੋਣਗੀਆਂ। ਗੁਰਬਨ ਬੈਠਾ ਤਿਮ ਉਰਧਾਰਤ, ਇਹ ਕਿਸੇ ਤਰੀਕੇ ਨਾਲ ਗੁਰਤਾ ਗੱਦੀ ਤੇ ਬਹਿ ਜਾਣ, ਮਾਤਾ ਜੀ ਇਹ ਸੋਚਾਂ ਸੋਚਦੇ ਹਨ, ਪਰ ਇਹ ਤਾਂ ਸਤਿਗੁਰੂ ਨੂੰ ਪਤਾ ਸੀ ਨਾ ਵੀ ਕਿਵੇਂ ਪ੍ਰਗਟ ਹੋਣਾ, ਅਤੇ ਉਹ ਸਮਾਂ ਆਉਣਾ ਸੀਗਾ। ਅਤੇ ਸਾਧ ਸੰਗਤ ਜੀ ਫਿਰ ਮਾਤਾ ਜੀ ਨੇ ਭਾਈ ਗੜੀਆ, ਭਾਈ ਦੁਰਗਾਦਾਸ ਆਦਿਕ ਸਿੱਖਾਂ ਨੂੰ ਵੀ ਬੁਲਾਇਆ, ਉਹਨਾਂ ਨੂੰ ਵੀ ਸਮਝਾਇਆ, ਪਰ ਗੁਰੂ ਸਾਹਿਬ ਪਾਤਸ਼ਾਹ ਆਪਣੇ ਆਨੰਦ ਵਿੱਚ ਹੀ ਰਹੇ। ਅੱਗੇ ਕਥਾ ਆਪਾਂ ਸਰਵਣ ਕਰਾਂਗੇ, ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਹੇ ਗੋਬਿੰਦ, ਹੇ ਗੋ